ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਕਿੱਦਾਂ ਹੋ ਸਾਰੇ? ਹੋਪਸੋ ਸਾਰੇ ਵਧੀਆ ਹੋਵੋਗੇ। ਅੱਜ ਸਵੇਰ ਦੀ ਸ਼ੁਰੂਆਤ ਹੁੰਦੀ ਹੈਗੀ ਸਾਡੇ ਛੋਟੇ ਛੋਟੇ ਬੱਚਿਆਂ ਦੇ ਨਾਲ, ਜਿਹੜੇ ਕਿ ਸਾਡੇ ਆਲੀਆ ਦੇ 5 ਛੋਟੇ ਛੋਟੇ ਬੱਚੇ ਹੋਏ ਸੀਗੇ। ਇਹਨਾਂ ਦੇ ਨਾਲ ਬਹੁਤ ਕਿਊਟ ਨੇ, ਬਹੁਤ ਸੋਹਣੇ ਨੇਗੇ, ਬਹੁਤ ਹੀ ਕਹਿੰਦੇ ਹੁੰਦੇ ਆ ਨਿੱਕੇ ਨਿੱਕੇ ਚੂਹੇ ਜਿਹੇ ਨੇਗੇ, ਬਹੁਤ ਸੋਹਣੇ ਲੱਗਦੇ ਹੈਗੇ। ਬਸ ਉਸ ਤੋਂ ਬਾਅਦ ਮੈਂ ਲੱਗ ਗਈ ਸੀ ਕਿ ਕੰਮ ਕਰਨ, ਆਪਣੇ ਜਿਹੜੇ ਡੇਲੀ ਦੇ ਹੁੰਦੇ ਹੈਗੇ, ਬਸ ਝਾੜੂ ਵਗੈਰਾ ਲਾਉਣ। ਅਤੇ ਫਿਰ ਇੱਥੇ ਮੈਂ ਇਹਨਾਂ ਦੇ ਕਰ ਰਹੀ ਸੀ ਕੱਪੜੇ ਪ੍ਰੈਸ, ਅਤੇ ਕੋਲ ਬੈਠੇ ਸੀਗੇ, ਇਹ ਗੱਲਾਂ ਬਾਤਾਂ ਕਰ ਰਹੇ ਸੀਗੇ, ਕੁਛ ਆਪਦੀਆਂ ਦੁਕਾਨ ਦੀਆਂ, ਕੁਛ ਆਮ ਗੱਲਾਂ ਬਾਤਾਂ ਜਿਹੜੀਆਂ ਹੁੰਦੀਆਂ ਨੇਗੀਆਂ, ਬਸ ਅਸੀਂ ਗੱਲਾਂ ਗੁੱਲਾਂ ਕਰ ਰਹੇ ਸੀ। ਹੁਣ ਨਰਿੰਦਰ ਬੈਠਾ ਟੀਵੀ ਦੇਖ ਰਿਹਾ ਸੀ, ਉਹਨੂੰ ਮੈਂ ਟੀਵੀ ਦੇਖਣ ਲਾਤਾ ਸੀਗਾ, ਕਾਰਟੂਨ ਦੇਖਦਾ ਹੁੰਦਾ ਗਾ ਉਹ, ਜਾਂ ਉਹ ਦੇਖਦਾ ਹੁੰਦਾ ਟੀਵੀ ਦੇ ਟਰੈਕਟਰ, ਉਹਨੂੰ ਦੋ ਹੀ ਕੰਮ ਨੇਗੇ, ਉਹਨੇ ਇਹੀ ਦੇਖਣੇ ਹੁੰਦੇ ਹੈਗੇ। ਅਤੇ ਬਸ ਇੱਥੇ ਇਹਨਾਂ ਦੇ ਕੱਪੜੇ ਪ੍ਰੈਸ ਹੋ ਗਏ ਸੀਗੇ, ਅਤੇ ਇੱਥੇ ਅਸੀਂ ਪੀਣ ਲੱਗ ਗਏ ਸੀਗੇ ਘੁੱਟ ਘੁੱਟ ਚਾਹ, ਜਿਹੜੀ ਕਿ ਬਹੁਤ ਜ਼ਿਆਦਾ ਜ਼ਰੂਰੀ ਆ। ਵੈਸੇ ਤਾਂ ਮੈਂ ਘੱਟ ਕਰ ਰੱਖੀ ਆ ਚਾਹ, ਪਰ ਉਹ ਕਹਿੰਦੇ ਹੁੰਦੇ ਇੱਕਦਮ ਨਹੀਂ ਛੱਡੀ ਜਾਂਦੀ ਹੁੰਦੀ, ਕੋਈ ਵੀ ਚੀਜ਼ ਹੁੰਦੀ ਹੈਗੀ ਅਤੇ ਹੌਲੀ ਹੌਲੀ ਛੱਡੀ ਜਾਂਦੀ ਹੁੰਦੀ ਹੈਗੀ। ਅਤੇ ਕਿਉਂਕਿ ਮੇਰਾ ਸਿਰ ਦਰਦ ਹੋਣ ਲੱਗ ਜਾਂਦਾ ਅਗਰ ਮੈਂ ਨਾ ਪੀਵਾਂ, ਮਤਲਬ ਕਿ ਤਾਂ ਕਰਕੇ ਮੈਂ ਕਿਹਾ ਥੋੜ੍ਹੀ ਥੋੜ੍ਹੀ ਕਰਕੇ ਛੱਡ ਦੂੰਗੀ, ਇੱਕੋ ਲਖਤ ਨਹੀਂ ਛੱਡਦੀ ਹੈਗੀ। ਅਤੇ ਇੱਧਰ ਹੁਨਰ ਚੌਲ ਕਰ ਰਿਹਾ ਸੀ, ਉਹ ਥੱਲੇ ਵੱਗ ਗਿਆ ਸੀਗਾ ਖੇਡਣ ਦੇ ਲਈ, ਉਹਨੂੰ ਥੱਲੇ ਦੀ ਲੱਗੀ ਰਹਿੰਦੀ ਆ, ਮੈਨੂੰ ਥੱਲੇ ਛੱਡ ਦਿਓ। ਅਤੇ ਬਸ ਇੱਥੇ ਇਹ ਤਿਆਰ ਸ਼ਿਆਰ ਹੋ ਗਏ ਸੀਗੇ, ਕਿਉਂਕਿ ਇਹਨਾਂ ਨੇ ਸ਼ੋਪ 'ਤੇ ਜਾਣਾ ਸੀਗਾ, ਇੱਥੇ ਸ਼ੂ ਵਗੈਰਾ ਇਹ ਪਾ ਰਹੇ ਸੀਗੇ, ਅਤੇ ਇਹਨਾਂ ਦੀ ਇੱਕ ਸੌਕਸ ਨਹੀਂ ਮਿਲ ਰਹੀ ਸੀ, ਕਹਿੰਦੇ ਕਿੱਥੇ ਹੈਗੀ। ਅਤੇ ਮੈਂ ਕਿਹਾ ਇੱਥੇ ਹੋਣੀ ਹੈਗੀ, ਮੈਂ ਇਹਨਾਂ ਨੂੰ ਕਹੀ ਜਾਂਦੀ ਸੀ, ਅਤੇ ਇੱਥੇ ਹੁਨਰ ਦਾ ਭੁਜੀਆ ਜਿਹਾ ਪਿਆ ਸੀਗਾ ਵਿੱਚ ਦੀ, ਮੈਂ ਉਹ ਖਾਣ ਲੱਗ ਗਈ। ਅਤੇ ਇੱਥੇ ਹੁਣ ਮੈਂ ਇਹਨਾਂ ਨੂੰ ਸੌਕਸ ਵਗੈਰਾ ਲੱਭ ਕੇ ਦਿੰਦੀ ਹਾਂ, ਅਤੇ ਗੱਲਾਂ ਬਾਤਾਂ ਕਰੀ ਜਾਂਦੇ ਹੈਗੇ। ਬਸ ਹੁਣ ਸਾਰੇ ਕੰਮ ਤਾਂ ਮੇਰੇ ਜਿਹੜੇ ਹੋ ਗਏ ਸੀਗੇ, ਕਮਰੇ ਦੀ ਸਫਾਈ ਆ ਜਿਹੜੀ ਉਹ ਰਹਿੰਦੀ ਆ, ਤੁਸੀਂ ਦੇਖ ਸਕਦੇ ਹੋ ਕਮਰਾ ਥੋੜ੍ਹਾ ਜਿਹਾ ਸਾਡਾ ਉਥਲ ਪੁਥਲ ਹੋਇਆ ਪਿਆ। ਇਹ ਮੈਨੂੰ ਇੱਦਾਂ ਹੁੰਦਾ ਵੀ ਇਹ ਇੱਕ ਵਾਰ ਚਲੇ ਜਾਣ, ਉਸ ਤੋਂ ਬਾਅਦ ਹੀ ਸਾਰੀ ਜਿਹੜੀ ਰੂਮ ਦੀ ਕਲੀਨਿੰਗ ਆ ਉਹ ਮੈਂ ਫੇਰ ਕਰੂੰਗੀ, ਬਾਕੀ ਝਾੜੂ ਪੋਚਾ ਤਾਂ ਮੈਂ ਕਰ ਹੀ ਦਿੱਤਾ ਸੀਗਾ। ਅਤੇ ਇੱਥੇ ਹੁਨਰ ਵੀਰ ਗਿਆ ਸੀਗਾ, ਕਹਿੰਦਾ ਵੀ ਮੈਂ ਵੀ ਝੂਟਾ ਲੈਣਾ, ਝੂਟਾ ਲੈਣ ਤੋਂ ਬਿਨਾਂ ਤਾਂ ਮਤਲਬ ਕਿ ਲਏ ਤੋਂ ਬਿਨਾਂ ਤਾਂ ਇਹ ਇਹਨਾਂ ਨੂੰ ਜਾਣ ਨਹੀਂ ਦਿੰਦਾ, ਬਹੁਤ ਰੋਣ ਲੱਗ ਜਾਂਦਾ ਗਾ। ਕਿੱਥੇ ਜਾਣਾ? ਇਹਨੂੰ ਝੂਟਾ ਦਿਲਾਣਗੇ ਹੁਣ ਫੇਰ ਕਿਤੇ ਜਾ ਕੇ ਇਹ ਸ਼ਾਂਤ ਹੋਊਗਾ, ਪਰ ਕਦੇ ਕਦੇ ਇਹ ਝੂਟਾ ਲੈਣ ਤੋਂ ਬਾਅਦ ਵੀ ਬਹੁਤ ਗੁੱਸਾ ਹੋ ਜਾਂਦਾ ਵੀ ਮੈਂ ਨਾਲ ਜਾਣਾ ਗਾ। ਹੁਣ ਧੁੱਪ ਤੁਹਾਨੂੰ ਪਤਾ ਬਹੁਤ ਜ਼ਿਆਦਾ ਹੋਣ ਲੱਗ ਗਈ, 9-10 ਵਜੇ ਬਹੁਤ ਭੈੜੀ ਧੁੱਪ ਹੋ ਜਾਂਦੀ ਹੈਗੀ, ਕਿਉਂਕਿ ਧੁੱਪ 'ਚ ਬੱਚੇ ਦਾ ਬਿਮਾਰ ਹੋਣ ਦਾ ਵੀ ਡਰ ਆ, ਇਸ ਕਰਕੇ ਮੈਂ ਕੋਸ਼ਿਸ਼ ਕਰਦੀ ਹਾਂ ਵੀ ਇਹਨੂੰ ਬਾਹਰ ਨਾ ਕੱਢਿਆ ਜਾਵੇ, ਪਰ ਇਹ ਕਈ ਵਾਰ ਨਾ ਬਹੁਤ ਜ਼ਿੱਦ ਕਰਦਾ ਗਾ ਵੀ ਮੈਂ ਬਾਹਰ ਜਾਣਾ ਬਾਹਰ ਜਾਣਾ। ਦੇਖੋ ਇੱਥੇ ਖੁਸ਼ ਹੋ ਗਿਆ, ਕਲੈਪਿੰਗ ਕਰਦਾ ਵੀ ਮੈਂ ਝੂਟਾ ਲੈ ਆਇਆ। ਅਤੇ ਬਸ ਇੱਥੇ ਮੈਂ ਨਹਾ ਵਗੈਰਾ ਲਈ ਸੀਗੀ, ਅਤੇ ਹੁਣ ਮੈਂ ਤਿਆਰ ਵਗੈਰਾ ਹੋ ਰਹੀ ਸੀ ਵੀ ਚਲੋ ਜਿਹੜਾ ਡੇਲੀ ਦਾ ਆਪਣਾ ਨੋਰਮਲ ਜਿਹਾ ਹੈ ਨਾ ਕਹਿ ਦਈਏ ਮੇਕਅਪ ਹੈਗਾ ਵੀ ਉਹ ਕਰ ਲਈਏ, ਹੈ ਨਾ, ਆਪ ਵੀ ਫਰੈਸ਼ ਫਰੈਸ਼ ਹੋ ਜਾਈਏ, ਕੰਮ ਕਾਰ ਤਾਂ ਚਲੋ ਕਰ ਹੀ ਲਏ ਸਾਰੇ, ਆਪ ਵੀ ਫਰੈਸ਼ ਹੋਣਾ, ਆਪ ਵੀ ਮਤਲਬ ਕਿ ਹੋਣਾ ਜ਼ਰੂਰੀ ਹੈਗਾ। ਅਤੇ ਇੱਥੇ ਮੈਂ ਬਸ ਹਲਕਾ ਹਲਕਾ ਜਿਹਾ ਮੇਰਾ ਮੇਕਅਪ ਹੁੰਦਾ ਗਾ, ਆਈਬ੍ਰੋ ਵਗੈਰਾ ਸੈੱਟ ਕਰਕੇ, ਬਸ ਇੱਕ ਕਰੀਮ ਹੁੰਦੀ ਆ ਮੈਂ ਉਹ ਵੀ ਕਰੀਮ ਵੀ ਮੈਂ ਕਦੇ ਕਦੇ ਲਾਉਂਦੀ ਹੈਗੀ ਜਦੋਂ ਕਦੇ ਮਨ ਹੋਵੇ, ਨਹੀਂ ਮੈਂ ਕਰੀਮ ਵੀ ਬਹੁਤ ਅਵੋਇਡ ਕਰਦੀ ਹਾਂ, ਮੈਂ ਕੁਛ ਵੀ ਨਹੀਂ ਲਾਉਂਦੀ ਹੁੰਦੀ ਫੇਸ 'ਤੇ, ਮੋਇਸਚਰਾਈਜ਼ਰ ਵਗੈਰਾ ਹੀ ਲਾਉਂਦੀ ਹੁੰਦੀ ਹਾਂ, ਜਾਂ ਮੈਂ ਇਕੱਲਾ ਮੇਰਾ ਟੋਨਰ ਆ ਮੈਂ ਉਹ ਯੂਜ਼ ਕਰਦੀ ਹੁੰਦੀ ਹਾਂ। ਬਹੁਤ ਕੋਸ਼ਿਸ਼ ਕਰਦੀ ਹਾਂ ਵੀ ਮੈਂ ਜਿਹੜਾ ਗਰਮੀਆਂ ਦੇ ਵਿੱਚ ਜਿਹੜਾ ਮੇਕਅਪ ਆ ਜਿੰਨਾ ਹੋ ਸਕਦਾ ਅਵੋਇਡ ਕਰਾਂ, ਪਰ ਕਹਿੰਦੇ ਹੁੰਦੇ ਆ ਇੱਕ ਮੈਰਿਡ ਆ ਹੈ ਨਾ ਵਿਆਹੀ ਹੋਈ ਆ ਤਾਂ ਕਰਕੇ ਮੇਕਅਪ ਵੀ ਜ਼ਰੂਰੀ ਆ, ਨਹੀਂ ਜਿਹੜਾ ਆਪਣਾ ਆਲੇ ਦੁਆਲੇ ਵਾਲਾ ਸਮਾਜ ਆ ਹਾਏ ਕੁੜੀ ਨੇ ਮੇਕਅਪ ਨਹੀਂ ਕਰਿਆ ਜਾਂ ਕੁੜੀ ਨੇ ਸੁਰਖੀ ਬਿੰਦੀ ਨਹੀਂ ਲਾਈ ਕੀ ਹੋ ਗਿਆ, ਲੋਕ ਤਰ੍ਹਾਂ ਤਰ੍ਹਾਂ ਦੇ ਜਿਹੜੇ ਕਹਿੰਦੇ ਹੁੰਦੇ ਆਪਦੇ ਮਨ ਦੇ ਵਿੱਚ ਕਹਾਣੀਆਂ ਨੇ ਨਾ ਉਹ ਬਣਾਉਣ ਲੱਗ ਜਾਂਦੇ ਹੈਗੇ, ਤਾਂ ਕਰਕੇ ਮੈਨੂੰ ਐਂ ਹੁੰਦਾ ਵੀ ਚੱਲ ਥੋੜ੍ਹਾ ਬਹੁਤ ਲਿਪਸਟਿਕ ਵਗੈਰਾ ਚਲੋ ਲਗਾ ਲਓ, ਕਿਉਂ ਲੋਕਾਂ ਤੋਂ ਗੱਲਾਂ ਬਣਾਉਣੀਆਂ ਨੇ ਹੈ ਨਾ, ਵੈਸੇ ਲੋਕਾਂ ਦੀ ਸੁਣਨੀ ਤਾਂ ਨਹੀਂ ਚਾਹੀਦੀ ਹੈਗੀ,
ਉਹ ਜੋ ਕਰਦੇ ਆ ਕਰੀ ਜਾਣ ਦੋ, ਪਰ ਕਿਤੇ ਕਿਤੇ ਆ ਜਾਂਦਾ ਵੀ ਆਪਾਂ ਨੂੰ ਸੁਣਨਾ ਵੀ ਪੈਂਦਾ। ਚਲੋ ਤਿਆਰ ਵੀ ਹੋਣਾ ਤਾਂ ਆਪਾਂ ਨੇ ਆਪਦੇ ਹਸਬੈਂਡ ਲਈ ਉਹ ਹੋਣਾ ਗਾ, ਹੈ ਨਾ, ਆਪਦੇ ਕਹਿੰਦੇ ਹੁੰਦੇ ਆ ਪਤੀ ਦੇ ਲਈ ਉਹ ਹੋਣਾ, ਜੋ ਵੀ ਕਰਨਾ ਗਾ, ਪਰ ਮੈਨੂੰ ਥੋੜ੍ਹਾ ਜਿਹਾ ਸਿੰਪਲ ਰਹਿਣਾ ਜ਼ਿਆਦਾ ਪਸੰਦ ਆ, ਬਿਨਾਂ ਮੇਕਅਪ ਤੋਂ ਰਹਿਣਾ ਮੈਨੂੰ ਜ਼ਿਆਦਾ ਪਸੰਦ ਆ। ਸੂਟ ਵੀ ਮੈਨੂੰ ਸਿੰਪਲ ਹੀ ਪਸੰਦ ਨੇ, ਹਲਕੇ ਫੁਲਕੇ ਜੇ ਸੂਟ ਹੋਣ ਬਸ ਮੈਨੂੰ ਉਹ ਪਸੰਦ ਨੇ। ਮੇਰੇ ਜਿੰਨੇ ਵੀ ਭਾਰੀ ਸੂਟ ਨੇ ਉਹ ਇੱਕ ਜਦੋਂ ਬਸ ਕਦੇ ਕੋਈ ਫੰਕਸ਼ਨ ਹੁੰਦਾ ਉਦੋਂ ਮੈਂ ਲੈ ਲੈਂਦੀ ਹਾਂ, ਮੁੜ ਕੇ ਮੈਂ ਪਾਉਂਦੀ ਨਹੀਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਥੇ ਮੈਂ ਲੱਗੀ ਹੈਗੀ ਥੋੜ੍ਹੇ ਜਿਹੇ ਆਲੂਆਂ ਦੀ ਸਬਜ਼ੀ ਬਣਾਉਣ, ਸਬਜ਼ੀ ਨਹੀਂ ਬਸ ਇਹਨੂੰ ਮੈਂ ਭੁੰਨੂੰਗੀ, ਅਤੇ ਸ਼ਿਮਲਾ ਮਿਰਚ ਦੀ ਰਾਤ ਵਾਲੀ ਜਿਹੜੀ ਸਬਜ਼ੀ ਹੈ ਜੀ ਪਈ ਹੈ ਜੀ, ਅਤੇ ਉਹਦੇ ਵਿੱਚ ਆਲੂ ਥੋੜ੍ਹੇ ਰਹਿ ਗਏ, ਹੈ ਨਾ, ਖਾਧੇ ਗਏ, ਅਤੇ ਉਹਨਾਂ ਵਿੱਚ ਮੈਂ ਇਹਨੂੰ ਥੋੜ੍ਹਾ ਜਿਹਾ ਭੁੰਨ ਕੇ ਫਰਾਈ ਕਰਕੇ ਨਾ ਉਹ ਸਬਜ਼ੀ ਦੇ ਵਿੱਚ ਇਹਨਾਂ ਨੂੰ ਮੈਂ ਮਿਕਸ ਕਰ ਲੂੰਗੀ। ਆਲੂ ਖਾਣੇ ਮੈਨੂੰ ਵੀ ਪਸੰਦ ਨੇ, ਇਹਨਾਂ ਨੂੰ ਵੀ ਬਹੁਤ ਪਸੰਦ ਨੇ, ਤਾਂ ਕਰਕੇ ਆਲੂਆਂ ਬਿਨਾਂ ਇਕੱਲੀ ਸ਼ਿਮਲਾ ਮਿਰਚ ਵੀ ਖਾਧੀ ਨਹੀਂ ਜਾਣੀ ਹੈਗੀ। ਬਸ ਹੁਣ ਮੈਨੂੰ ਐਂ ਸੀਗਾ ਵੀ ਚੱਲ ਹੁਨਰ ਸੌ ਗਿਆ, ਹੁਨਰ ਨੂੰ ਮੈਂ ਸੁਲਾ ਤਾ, ਅਤੇ ਮੈਨੂੰ ਐਂ ਆ ਵੀ ਉਹਦੇ ਸੁੱਤੇ ਸੁੱਤੇ ਮੈਂ ਜਿਹੜੇ ਹੋਰ ਕੰਮ ਨੇ ਉਹ ਕਰ ਲਵਾਂ, ਕਿਉਂਕਿ ਹੁਨਰ ਦੇ ਪਾਪਾ 11 ਕੁ ਵਜੇ ਆਉਣਗੇ ਰੋਟੀ ਖਾਣ, 11 11:30 ਹੋ ਜਾਂਦੇ ਆ ਇੱਕ ਪਰ ਸੁਬਹਾ, ਬਸ ਉਹ ਚਾਹ ਵਗੈਰਾ ਹੀ ਪੀ ਕੇ ਜਾਂਦੇ ਹੈਗੇ, ਅਤੇ ਕਿਉਂਕਿ ਸਾਜਰੇ ਜਾਣਾ ਹੁੰਦਾ ਵਾ, ਤਾਂ ਕਰਕੇ ਸਾਜਰੇ ਉਹਨਾਂ ਤੋਂ ਰੋਟੀ ਖਾਧੀ ਨਹੀਂ ਜਾਂਦੀ ਹੈਗੀ ਚੰਗੀ ਤਰ੍ਹਾਂ, ਅਗਰ ਖਾ ਵੀ ਲੈਣ ਤਾਂ ਇੱਕ ਅੱਧੀ ਰੋਟੀ ਤੋਂ ਵੱਧ ਰੋਟੀ ਨਹੀਂ ਉਹ ਖਾਂਦੇ ਹੈਗੇ, ਅਤੇ ਤਾਂ ਕਰਕੇ ਉਹ ਲੇਟ ਹੀ ਆਉਂਦੇ ਹੁੰਦੇ ਆ, ਅਤੇ ਹੋਰ ਘਰ ਕੋਈ ਹੈ ਨਹੀਂ, ਮੰਮਾ ਵੀ ਕੰਮ ਚੱਲ ਗਏ ਸੀਗੇ, ਉਹਨਾਂ ਨੂੰ ਕੰਮ ਸੀਗਾ, ਅਤੇ ਡੈਡੀ ਵੀ ਕੰਮ 'ਤੇ ਚੱਲ ਗਏ ਨੇ, ਬਸ ਫਿਲਹਾਲ ਦਿਨੇ ਤਾਂ ਮੈਂ ਹੀ ਹਾਂ ਘਰੇ, ਅਤੇ ਮੰਮੀ ਵੀ ਰੋਟੀ ਖਾ ਗਏ ਸੀਗੇ, ਅਤੇ ਬਸ ਸਾਡੀ ਉਹ ਸੀਗੀ, ਮੈਂ ਕਿਹਾ ਚਲੋ ਵੀ ਉਹਨਾਂ ਦੇ ਆਉਂਦੇ ਹੁੰਦੇ ਤੱਕ ਮੈਂ ਸਬਜ਼ੀ ਬਣਾ ਦਿੰਦੀ ਹਾਂ ਜੀ, ਅਤੇ ਰੋਟੀ ਤਾਂ ਐਂ ਹੁੰਦਾ ਗਾ ਵੀ ਜਦੋਂ ਬੰਦੇ ਨੇ ਖਾਣੀ ਆ, ਹੈ ਨਾ, ਰੋਟੀ ਉਦੋਂ ਹੀ ਬਣਾਈ ਬਣਾ ਲਵੇ, ਹੈ ਨਾ, ਅਤੇ ਬਸ ਰੋਟੀ ਤਾਂ ਉਹਨਾਂ ਦੇ ਆਉਣ ਤੋਂ ਬਾਅਦ ਹੀ ਬਣਾਉਂਗੀ ਮੈਂ, ਬੈਠ ਜਾਣਗੇ, ਅਤੇ ਉਹਨਾਂ ਨੂੰ ਐਂ ਆ, ਉਹਨਾਂ ਨੂੰ ਮੈਨੂੰ ਕਹਿ ਦਿੰਦੇ ਨੇਗੇ ਵੀ ਕੱਲ੍ਹ ਸਵੇਰੇ ਨਾ ਮੈਨੂੰ ਕਹਿੰਦੇ ਹੁੰਦੇ ਆ ਵੀ ਪਰੌਂਠੀ ਬਣਾ ਦਿਆ ਕਰ, ਇਕੱਲੇ ਸਾਧਾਰਨ ਸਬਜ਼ੀ ਨਾਲ ਪਰੌਂਠੇ ਵਧੀਆ ਖਾ ਲੈਂਦੇ ਨੇਗੇ ਰੱਜ ਕੇ, ਰੋਟੀ ਨਹੀਂ ਖਾਂਦੇ ਵੀ ਰਾਤ ਨੂੰ ਤਾਂ ਚੱਲ ਰੋਟੀ ਆ, ਅਤੇ ਸੁਬਹਾ ਤੂੰ ਪਰੌਂਠੀ ਬਣਾ ਦਿਆ ਕਰ, ਫਿਰ ਮੈਂ ਦੇਸੀ ਘੀ ਦੇ ਵਿੱਚ ਉਹਨਾਂ ਨੂੰ ਪਰੌਂਠੀ ਬਣਾ ਦਿੰਦੀ ਹੈ ਜੀ। ਬਸ ਹੁਣ ਮੈਂ ਸਬਜ਼ੀ ਨੂੰ ਆਲੂ ਕੱਟ ਕੇ ਇਹਨਾਂ ਨੂੰ ਲਾ ਦੂੰਗੀ ਤੜਕਾ, ਥੋੜ੍ਹੇ ਜਿਹੇ ਫਰਾਈ ਕਰ ਲੂੰਗੀ, ਫਿਰ ਉਹਦੇ ਵਿੱਚ ਸਬਜ਼ੀ ਦੂਜੀ 'ਚ ਮਿਕਸ ਮੁਕਸ ਕਰਕੇ ਇਹ ਕੰਮ ਤਾਂ ਆਪਣਾ ਹੋ ਜੂਗਾ, ਅਤੇ ਬਾਕੀ ਬਸ ਇਸ ਤੋਂ ਬਾਅਦ ਮੈਂ ਆਪਣੀ ਮੰਮਾ ਨਾਲ ਗੱਲ ਕਰਦੀ ਹਾਂ ਫੋਨ 'ਤੇ, ਉਹਨਾਂ ਨੂੰ ਫੋਨ ਲਾਇਆ ਸੀਗਾ ਅਤੇ ਮੈਨੂੰ ਲੱਗਦਾ ਦੂਜੀ ਭੈਣ ਨਾਲ ਗੱਲ ਕਰਦੇ ਹੋਣੇ ਹੈਗੇ, ਗੱਲ ਨਹੀਂ ਹੋਈ ਹੈਗੀ, ਅਤੇ ਚਲੋ ਮੈਂ ਕਿਹਾ ਵੀ ਇੰਨੇ ਕੰਮ ਕਰ ਲੈਂਦੀ ਹਾਂ ਫਿਰ ਫਰੀ ਹੋ ਕੇ ਉਹਨਾਂ ਨਾਲ ਗੱਲ ਕਰ ਲੈਂਦੀ ਹਾਂ। ਚਲੋ ਜੀ, ਥੋੜ੍ਹੇ ਜਿਹੇ ਆਪਣੇ ਆਲੂ ਸੀਗੇ ਉਹਨਾਂ ਨੂੰ ਆਪਾਂ ਜਲਦੀ ਜਲਦੀ ਮੈਂ ਇਹਨਾਂ ਨੂੰ ਫਰਾਈ ਕਰ ਲੂੰਗੀ, ਮੈਨੂੰ ਹੋਰ ਕੋਈ ਦਿੱਕਤ ਨਹੀਂ ਹੋ ਜਾਂਦੀ, ਬਸ ਹੁਨਰ ਕਰਕੇ ਕੰਮ ਕਰਨਾ ਥੋੜ੍ਹਾ ਜਿਹਾ ਮੁਸ਼ਕਿਲ ਹੋ ਜਾਂਦਾ, ਕਿਉਂਕਿ ਬੱਚਾ ਗਾ ਛੋਟਾ ਗਾ, ਇਹ ਕੰਮ ਨਹੀਂ ਕਰਨ ਦਿੰਦਾ, ਪਿੱਛੇ ਪਿੱਛੇ ਆਉਂਦਾ ਗਾ, ਹਲੇ ਤੁਰਨ ਵੀ ਨਹੀਂ ਲੱਗਿਆ ਹੈਗਾ, ਅਤੇ ਮੈਨੂੰ ਬਹੁਤ ਟੈਨਸ਼ਨ ਆ ਗਈ, ਮੇਰਾ ਬੱਚਾ ਤੁਰਨ ਕਾਹਤੇ ਨਹੀਂ ਲੱਗਿਆ ਹਾਲੇ ਤੱਕ, ਵੈਸੇ ਤਾਂ ਚੀਜ਼ਾਂ ਨੂੰ ਫੜ ਕੇ ਵੀ ਤੁਰ ਲੈਂਦਾ, 2-3 ਦਿਨ ਵਿੱਚ ਜਿਵੇਂ ਕਹਿ ਦਈਏ 2 ਦਿਨ ਤੁਰ ਪਿਆ ਆਪਣੇ ਆਪ, ਫਿਰ 10-12 ਦਿਨ ਨਹੀਂ ਤੁਰਦਾ, ਐਂ ਇਹ ਨਹੀਂ ਕੀਤਾ ਹੁਣ ਵੀ 2 ਦਿਨ ਤੁਰਿਆ ਸੀਗਾ, ਫਿਰ ਹੁਣ ਲੰਘ ਗਏ 1 ਹਫ਼ਤਾ ਤੋਂ ਵੱਧ ਹੀ ਹੋ ਗਿਆ ਤੁਰਿਆ ਹੀ ਨਹੀਂ ਹੈਗਾ, ਅਤੇ ਹੁਣ ਸਾਨੂੰ ਟੈਨਸ਼ਨ ਜੀ ਹੋਣ ਲੱਗ ਗਈ। ਉਹ ਤਾਂ ਵਧੀਆ, ਕੋਈ ਦਿੱਕਤ ਨਹੀਂ, ਚੀਜ਼ਾਂ ਨੂੰ ਫੜ ਫੁੜ ਕੇ ਤੁਰੀ ਜਾਂਦਾ, ਜਦੋਂ ਕਦੇ ਮਨ 'ਚ ਆਉਂਦਾ ਹੱਥ ਛੱਡ ਕੇ ਵੀ ਤੁਰ ਪੈਂਦਾ, ਸਾਡੀ ਕਿਸੇ ਨਾ ਕਿਸੇ ਦੀ ਉਂਗਲੀ ਫੜ ਕੇ ਵੀ ਕਹਿ ਦਿੰਦਾ ਵੀ ਮੈਨੂੰ ਤੋੜ ਕੇ ਲੈ ਕੇ ਚੱਲੋ, ਥੋੜ੍ਹਾ ਜਿਹਾ ਇਹ ਆਪਦੇ ਪਾਪਾ ਦੇ ਨਾਲ ਜ਼ਿਆਦਾ ਕੰਫਰਟੇਬਲ ਰਹਿੰਦਾ ਗਾ, ਸ਼ਾਮ ਨੂੰ ਜਦੋਂ ਉਹ ਆਉਂਦੇ ਹੈਗੇ ਦੁਕਾਨ ਤੋਂ, ਅਤੇ ਉਦੋਂ ਅਗਰ ਉਹ ਤੋੜਨ ਤਾਂ ਵਧੀਆ ਤੁਰ ਪੈਂਦੇ ਆ,
ਪਰ ਕੀ ਕਰੀਏ, ਬੰਦਿਆਂ ਵੀ ਹਨਾ ਰਾਤ ਨੂੰ ਥੱਕਿਆ ਹੋਇਆ ਹੁੰਦਾ, ਉਹਨਾਂ ਨੂੰ ਵੀ ਐਂ ਹੁੰਦਾ ਵੀ ਚੱਲ ਆਰਾਮ ਹੋ ਜਾਵੇ, ਪਰ ਫਿਰ ਵੀ ਉਹ ਕੋਸ਼ਿਸ਼ ਕਰਦੇ ਹੁੰਦੇ ਆ ਵੀ ਜੇ ਇਹਨੂੰ ਵਾਕ ਕਰਾ ਸਕਣ ਤੋ ਤੁਰਾ ਸਕਣ ਹਨਾ। ਅਗਰ ਕਿਸੇ ਲਵੇ ਕੋਈ ਟਿਪ ਹੈਗੀ ਆ ਵੀ ਬੱਚੇ ਨੂੰ ਕਿਵੇਂ ਤੁਰਨਾ ਸਿਖਾ ਸਕਦੇ ਆ ਜਾਂ ਕੁਛ ਵੀ ਆ ਤਾਂ ਪਲੀਜ਼ ਮੈਨੂੰ ਜ਼ਰੂਰ ਦੱਸਿਓ ਮੈਨੂੰ ਇਹਦੀ, ਕਿਉਂਕਿ ਬਹੁਤ ਫਿਕਰ ਹੋਣ ਲੱਗ ਗਈ ਵੀ ਇਹ ਹਲੇ ਤੱਕ ਕਿਉਂ ਨਹੀਂ ਲੱਗਿਆ, 1.5 ਸਾਲ ਤੋਂ ਉੱਪਰ ਹੋ ਗਿਆ, 1 ਸਾਲ ਆ ਪਿਛਲੇ ਮਹੀਨੇ ਪੂਰਾ 1.5 ਸਾਲ ਦਾ ਹੋ ਗਿਆ, ਅਤੇ ਬਹੁਤ ਟੈਨਸ਼ਨ ਹੋਣ ਲੱਗ ਗਈ ਹੁਣ ਮੈਨੂੰ। ਅਤੇ ਚਲੋ ਹੁਣ ਆਪਾਂ ਜਲਦੀ ਜਲਦੀ ਸਬਜ਼ੀ ਫਰਾਈ ਕਰ ਲਈਏ। ਹੁਨਰ ਤਾਂ ਸੁੱਤਾ ਪਿਆ ਗਾ, ਨਸਾਂ ਸੁੱਤਾ ਅੱਜ ਇਹ, ਪਤਾ ਨਹੀਂ ਇਹ ਅੱਜ ਕੱਲ੍ਹ ਜ਼ਿੱਦ ਥੋੜ੍ਹੀ ਜਿਹੀ ਜ਼ਿਆਦਾ ਕਰਨ ਲੱਗ ਗਿਆ, ਥੋੜ੍ਹਾ ਜਿਹਾ ਨਾ ਦੰਦ ਵਗੈਰਾ ਵੀ ਮਤਲਬ ਕਿ ਟੀਥ ਵਗੈਰਾ ਵੀ ਇਹਦੇ ਨਿਕਲ ਰਹੇ ਨੇਗੇ, ਤਾਂ ਕਰਕੇ ਵੀ ਥੋੜ੍ਹਾ ਜਿਹਾ ਮਤਲਬ ਕਿ ਜ਼ਿੱਦੀ ਹੋ ਗਿਆ, ਅਤੇ ਚਲੋ ਇਹ ਤਾਂ ਪੈ ਗਿਆ। ਦੇਖੋ ਹੁਣ ਘੰਟਾ 1.5 ਘੰਟਾ ਕਿੰਨਾ ਟਾਈਮ ਸੁਣਦਾ ਗਾ। ਅਤੇ ਇੱਧਰ ਮਿਸ ਜਿਮੀ ਇਹ ਬੈਠੀ ਹੈਗੀ ਟੋਪ ਦੇ ਨਾਲ, ਅਤੇ ਮੈਂ ਤੁਹਾਨੂੰ ਇੱਕ ਹੋਰ ਬੰਦੇ ਨਾਲ ਮਿਲਵਾਉਣੀ ਆ। ਆਹ ਸੀ ਆਪਣਾ ਰੂਮੀ, ਇਹ ਚੜ੍ਹਿਆ ਫਿਰਦਾ ਸੋਫਿਆਂ 'ਤੇ, ਇਹਦਾ ਕੰਮ ਆਗਾ ਸੋਫੇ ਵਗੈਰਾ ਟੁੱਕਣਾ, ਇਹ ਬਸ ਟੋਕਾ ਟਕਾਈ ਉਹ ਕਰਦਾ ਰਹਿੰਦਾ ਗਾ। ਅਤੇ ਉਹ ਬਾਕਸ ਦੇ ਵਿੱਚ ਨਾ ਅਸੀਂ ਕਤੂਰੇ ਰੱਖ ਦਿੰਦੇ ਹੈਗੇ ਥੋੜ੍ਹੇ ਟਾਈਮ ਦੇ ਲਈ, ਜੋ ਦੁੱਧ ਦੱਧ ਪੀ ਲੈਂਦੇ ਆ ਉਹ ਆਪਦੀ ਫੀਡ ਲੈ ਲੈਂਦੇ ਹੈਗੇ, ਅਤੇ ਕਈ ਐਂ ਹੁੰਦਾ ਨਾ ਵੀ ਮਤਲਬ ਕਿ ਡੋਗੀ ਨੂੰ ਵੀ ਵਿਚਾਰੀ ਨੂੰ ਜਿਹੜੀ ਆਲੀਆ ਉਹਨੂੰ ਵੀ ਆਰਾਮ ਮਿਲਣਾ ਚਾਹੀਦਾ, ਕਈ ਵਾਰ ਉਹਨੇ ਬਾਹਰ ਜਾਣਾ ਹੁੰਦਾ ਉਹ ਜਿਵੇਂ ਵੀ ਆ ਸੁਸੂ ਵਗੈਰਾ 'ਤੇ, ਤਾਂ ਕਰਕੇ ਉਸ ਟਾਈਮ ਅਸੀਂ ਉਹ ਟੋਕਰੀ ਦੇ ਵਿੱਚ ਰੱਖ ਦਿੰਦੇ ਹੁੰਦੇ ਹੈਗੇ, ਉਹਦੇ ਵਿੱਚ ਅਸੀਂ ਕੱਪੜਾ ਵਧੀਆ ਵਿਛਾ ਰੱਖਿਆ ਹੈਗਾ। ਅਤੇ ਆਹ ਬੈਠਾ ਹੈਗਾ, ਇਹਦੀ ਮੇਰੇ ਨਾਲ ਘੱਟ ਬਣਦੀ ਹੈਗੀ, ਵੈਸੇ ਇਹਦੀ ਬਣਦੀ ਕਿਸੇ ਨਾਲ ਵੀ ਨਹੀਂ, ਇਹ ਬੜਾ ਗੁੱਸੇਖੋਰ ਬੰਦਾ ਹੈ, ਬਹੁਤ ਗੁੱਸੇਖੋਰ ਹੈਗਾ। ਮਿੱਠੂ ਬੋਲ ਕੇ ਦਿਖਾ ਪੁੱਤ, ਸਤਨਾਮ ਵਾਹਿਗੁਰੂ, ਹੁਣ ਤੂੰ ਕਹਿਣੋ ਹਟ ਗਿਆ, ਕੀ ਗੱਲ ਰੋਮੀ, ਕੀ ਕਹਿਣੀ ਆ ਮੈਂ, ਇੱਧਰ ਦੇਖ ਕਿ ਸਤਨਾਮ ਸਤਨਾਮ ਐਂ ਨਹੀਂ ਬੋਲਦਾ, ਬਹੁਤ ਉਹ ਆ ਇਹ, ਜਦੋਂ ਇਕੱਲਾ ਬੈਠਾ ਹੁੰਦਾ ਫਿਰ ਪਟਰ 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 ਲੱਗੇ ਹੀ ਰਹਿੰਦਾ, ਫਿਰ ਇਹ 1 ਮਿੰਟ ਦੇ ਲਈ ਵੀ ਸਾਇਲੈਂਟ ਨਹੀਂ ਹੁੰਦਾ, ਫਿਰ ਇਹ ਬੋਲੀ ਹੋ ਜਾਂਦਾ ਰਹਿੰਦਾ। ਹੁਣ ਮੈਂ ਕੋਲ ਬੈਠੀ ਹਾਂ, ਇਹਨੇ ਚੂੰ ਵੀ ਨਹੀਂ ਕਰਨੀ ਹੈਗੀ ਜਦੋਂ ਇਹਦੇ ਕੋਈ ਕੋਲ ਬੈਠਾ ਗਾ। ਰੋਮੀ ਦੇਖੋ ਅੱਖਾਂ, ਦੇਖੀ ਅੱਖਾਂ, ਆ ਜਾ ਇੱਥੇ, ਕੀ ਕਰਦਾ ਬੈਠਾ ਤੂੰ, ਅੱਜ ਇੱਥੇ ਕਾਹਤੋਂ ਬੈਠਾ ਤੂੰ, ਹੈ ਉਹ ਰੋਮੀ ਬੋਲ ਪਾ, ਨਾ ਬੋਲ ਠੀਠ ਆ ਤੂੰ ਵੀ, 1 ਨੰਬਰ ਦਾ ਹੁਨਰ ਵਰਗਾ। ਮੇਰੀ ਮੰਮਾ ਨੂੰ ਬਾਲਾ ਸ਼ੌਂਕ ਹੈਗਾ ਤੋਤੇ ਵਗੈਰਾ, ਡੋਗੀ ਵਗੈਰਾ, ਡੋਗੀਆਂ ਦਾ ਤਾਂ ਮੈਨੂੰ ਵੀ ਸ਼ੌਂਕ ਆ, ਪਰ ਪਸ਼ੂ ਪੰਛੀ ਜਾਨਵਰ ਹਰੇਕ ਤਰ੍ਹਾਂ ਦਾ, ਮੇਰੀ ਮਦਰ ਇਨ ਲਾਅ ਨੇ ਜਿਹੜੇ ਉਹਨਾਂ ਨੂੰ ਬਹੁਤ ਰਹਿੰਦਾ ਇਹਨਾਂ ਦਾ, ਜਾਨਵਰਾਂ ਦਾ ਵਿਚਾਰਿਆਂ ਦਾ ਬਹੁਤ ਮੋਹ ਰਹਿੰਦਾ ਗਾ, ਕੋਈ ਵੀ ਆ ਕਿਸੇ ਵੀ ਤਰ੍ਹਾਂ ਦਾ ਜਾਨਵਰ ਆ, ਕੋਈ ਰਾਸਤੇ 'ਤੇ ਚਾਹੇ ਕੋਈ ਕਬੂਤਰ ਕੋਈ ਚਿੜੀ ਜ਼ਖਮੀ ਪਈ ਆ, ਮੰਮਾ ਘਰ ਲੈ ਆਉਣਗੇ, ਉਹਨਾਂ ਦਾ ਟ੍ਰੀਟਮੈਂਟ ਕਰਨਗੇ, ਇੰਨਾ ਚਿਰ ਉਹ ਠੀਕ ਨਹੀਂ ਹੁੰਦੇ ਫਿਰ ਉਹਨਾਂ ਨੂੰ ਮਤਲਬ ਕਿ ਛੱਡ ਦਿੰਦੇ, ਅੜਾ ਦਿੰਦੇ ਆ। ਜੋ ਵੀ ਆ ਕੋਈ ਬਾਹਰ ਡੋਗੀ ਪਿਆ ਤਾਂ ਵੀ ਉਹ ਘਰ ਲੈ ਆਉਂਦੇ ਹੈਗੇ, ਟ੍ਰੀਟਮੈਂਟ ਕਰਵਾਉਂਦੇ ਆ, ਮਤਲਬ ਬਹੁਤ ਮਨ 'ਚ ਮਤਲਬ ਪਸ਼ੂ ਪੰਛੀ ਆ ਪ੍ਰਤੀ ਉਹਨਾਂ ਨੂੰ ਬਹੁਤ ਤਰਸ ਕਹਿ ਲਈਏ, ਪਿਆਰ ਕਹਿ ਲਈਏ, ਬਹੁਤ ਮੋਹ ਆ ਇਹਨਾਂ ਦੇ ਮਨ 'ਚ। ਇਹ ਹੁਨਰ ਦੇ ਪਾਪਾ ਲੈ ਕੇ ਆਏ ਸੀਗੇ, ਦੋ ਸੀਗੇ, ਇੱਕ ਉੜ ਗਿਆ ਅਤੇ ਇੱਕ ਇਹ ਰਹਿ ਗਿਆ, ਇਹ ਇੱਥੇ ਹੈਗਾ ਹੁਣ, ਇਹ ਨਹੀਂ ਜਾਂਦਾ ਕਿਤੇ, ਇਹਦਾ ਵਧੀਆ ਜੀ ਲੱਗਿਆ ਹੋਇਆ ਹੈਗਾ। ਚੱਲ ਚੰਗਾ ਬੈਠਾ ਰਹਿ, ਕਹਿੰਦਾ ਆਊਗਾ ਕੋਲ ਬਹਿ ਕੇ ਪਕਾਈ ਮਾਰੀ ਜਾਂਦੀ ਹੈ ਨਾ। ਜਿਮੀ ਕੀ ਕਰਦਾ ਪੁੱਤ,
ਇਹ ਮੇਰੀ ਲਾਡੋ ਆ ਜੀ, ਇਹਦੀ ਮੇਰੇ ਨਾਲ ਬਹੁਤ ਬਣਦੀ ਆ ਅਤੇ ਮੇਰਾ ਪਿਆਰ ਵੀ ਬਹੁਤ ਲੈਂਦੀ ਆ। ਚੰਗਾ ਪੁੱਤ ਬਹਿ ਜਾ। ਬਸ ਆਲੂ ਜੀ ਤਾਂ ਫਰਾਈ ਹੋ ਗਏ ਆਪਣੇ, ਮੇਰੇ ਫੇਵਰੇਟ ਨੇ ਸੌਣ ਲੱਗੇ ਆਲੂ, ਮੈਨੂੰ ਇੰਨੇ ਪਸੰਦ ਨੇ ਨਾ ਆਲੂਆਂ ਦੀ ਇਹ ਵਾਲੀ ਸੁੱਕੀ ਸਬਜ਼ੀ ਦੇ ਨਾਲ ਹੁਣ ਪੂਰੀਆਂ ਵਾ ਲਾਈਫ ਹੀ ਬਣ ਜਾਂਦੀ ਹੈਗੀ। ਮੈਨੂੰ ਬਹੁਤ ਪਸੰਦ ਨੇ ਆਲੂਆਂ ਦੀ ਸਬਜ਼ੀ, ਆਲੂ ਹੀ ਮੈਨੂੰ ਵਾਲੇ ਪਸੰਦ ਨੇ ਗੇ, ਬਹੁਤ ਚੰਗੇ ਲੱਗਦੇ ਆ ਮੈਨੂੰ ਆਲੂ। ਚਲੋ ਜੀ ਇਹ ਤਾਂ ਹੋ ਗਿਆ ਆਪਣਾ ਕੰਮ, ਹੁਣ ਆਪਣਾ ਅਗਲਾ ਰਹਿ ਗਿਆ ਰੋਟੀ ਪਕਾਉਣੀ, ਅਤੇ ਉਹ ਤਾਂ ਜਦੋਂ ਜਨਾਬ ਜੀ ਆਉਣਗੇ ਉਦੋਂ ਲਾਹਾਂਗੇ ਆਪਾਂ, ਇੰਨੇ ਆਪਾਂ ਫ੍ਰੀ ਹਾਂਗੇ। ਅਤੇ ਇੱਥੇ ਦੁਪਹਿਰਾ ਹੋ ਗਿਆ ਸੀਗਾ, ਮੈਂ ਹੁਨਰ ਸੌਂ ਗਈ ਸੀਗੀ, ਹੁਨਰ ਵੀ ਆਰਾਮ ਨਾਲ ਸੌਂ ਗਿਆ ਸੀ ਨਹਾ ਧੋ ਕੇ, ਅਤੇ ਚਲੋ ਮੈਨੂੰ ਵੀ ਆਰਾਮ ਮਿਲ ਜਾਂਦਾ ਹੁੰਦਾ ਜਿਹੜਾ ਦੁਪਹਿਰਾ ਦੁਪਹਿਰਾ ਹੁੰਦਾ ਗਾ, ਨਾਲੇ ਗਰਮੀ ਗਰਮੀ ਧੁੱਪੇ ਧੁੱਪੇ ਜਵਾਕ ਅੰਦਰ ਟਿਕਿਆ ਰਹਿੰਦਾ ਗਾ, ਨਹੀਂ ਜਵਾਕ 100 ਵਾਰੀ ਜਿੱਦ ਕਰਦਾ ਗਾ ਵੀ ਬਾਹਰ ਜਾਣਾ ਬਾਹਰ ਜਾਣਾ ਕਰਕੇ, ਬਸ ਇੱਥੇ ਅਸੀਂ ਆਰਾਮ ਕਰ ਕੀਤਾ। ਅਤੇ ਇਸ ਤੋਂ ਬਾਅਦ ਸ਼ਾਮੀ ਦੇਖੋ ਹੁਨਰ ਆਪਦੀ ਦਾਦੀ ਨਾਲ ਮਸਤੀ ਕਰਦਾ ਪਿਆ ਸੀ ਨਾ, ਉਹਨਾਂ ਦੀ ਐਨਕ ਖੁੰਦਾ ਪਿਆ ਸੀਗਾ, ਅਤੇ ਅੱਜ ਬਹੁਤ ਜ਼ਿਆਦਾ ਹਨੇਰੀ ਆ ਗਈ ਸੀ ਸ਼ਾਮ ਨੂੰ ਅਚਾਨਕ ਹੀ। ਅਤੇ ਬਸ ਇਹ ਸੀਗਾ ਮੇਰਾ ਅੱਜ ਦਾ ਛੋਟਾ ਜਿਹਾ ਦਿਨ। ਅਤੇ ਤੁਹਾਨੂੰ ਕਿੱਦਾਂ ਲੱਗੀ ਮੇਰੀ ਵੀਡੀਓ ਜ਼ਰੂਰ ਦੱਸਿਓ ਕਮੈਂਟ ਕਰਕੇ, ਅਤੇ ਪੇਜ਼ ਨੂੰ ਫੋਲੋ ਅਤੇ ਲਾਈਕ ਜੇ ਜ਼ਰੂਰ ਕਰ ਲਿਆ ਕਰੋ, ਪਲੀਜ਼ ਰਿਕੁਐਸਟ ਆ ਜੀ, ਤੁਹਾਡੀ ਸਪੋਰਟ ਨਾਲ ਹੀ ਅੱਗੇ ਵਧਣਾ ਗਾ ਆਪਾਂ ਨੇ।